ਗੁਰਪ੍ਰੀਤ ਜੀ, ਮੈਨੂੰ ਜੋ ਪਤਾ ਲੱਗਾ ਸਾਡੇ ਘਰ ਹੈ, ਮੇਰਾ ਆਪਣਾ ਸ਼ਹਿਰ ਹੈ, ਔਰ ਜਿਹੜੇ ਹਲਕੇ ਦੇ ਵਿੱਚ ਮੈਂ ਖੜਾ ਜੀ, ਇਹ ਹਲਕਾ ਵੈਸੇ ਵੀ ਮੇਰੇ ਸਹੁਰਿਆਂ ਦਾ, ਔਰ ਉਦੋਂ ਮੈਂ ਹੱਥ ਜੋੜ ਦਿੱਤੇ ਸੀ ਵਿਆਹ ਵੇਲੇ, ਮੇਰੇ ਸਹੁਰੇ ਵੀ ਉੱਤੇ ਖੜੇ ਸਟੇਜ ਤੇ, ਮੈਂ ਤੇ ਹੱਥ ਜੋੜ ਦਿੱਤੇ ਸੀ ਇਹਨਾਂ ਨੂੰ, ਮੈਨੂੰ ਦਾਜ ਨਹੀਂ ਚਾਹੀਦਾ, ਪਰ ਅੱਜ ਮੈਂ ਦਾਜ ਮੰਗਣ ਆਇਆ, ਮੈਨੂੰ ਸੀਟ ਚਾਹੀਦੀ ਹੈ। ਇਸ ਲਈ ਪਤਾ ਨਹੀਂ ਘੋਗੀ ਸਾਹਿਬ ਕਦੇ ਦੁਬਾਰਾ ਦੂਰਦਰਸ਼ਨ 'ਚ ਤਾਂ ਨਹੀਂ ਆ ਗਏ, ਰੇਡੀਓ ਦੇ ਉੱਤੇ ਬੈਠ ਕੇ ਹੋਈ ਪੁਰਾਣੇ ਲੋਕਾਂ ਨੂੰ ਟਿੱਟ ਪਿੱਟ ਤਾਂ ਨਹੀਂ ਸੁਣਾਉਣ ਲੱਗ ਗਏ, ਜਿਹੜਾ ਕਹਿੰਦੇ ਵੀ ਸਾਨੂੰ ਦੇ ਚੀਜ਼ ਨਹੀਂ ਚਾਹੀਦੀ, ਆਪਣੇ ਦੱਸਣ ਵੀ ਉਹਨਾਂ ਨੇ ਕਿਆ ਚੰਗਾ ਕੰਮ ਕੀਤਾ, ਆ ਲੋਕਾਂ ਨੂੰ ਹਸਾਇਆ ਬੜਾ ਉਹਨਾਂ ਨੇ, ਮੈਂ ਵੀ ਬਹੁਤ ਹੱਸਦਾ ਰਿਹਾ ਉਹਨਾਂ ਦੇ ਟਿੱਟ ਪਿੱਟ ਸੁਣ ਕੇ, ਖੁਸ਼ ਹੁੰਦੇ ਰਹੇ। ਹੁਣ ਉਹ ਰਾਜਨੀਤਿਕ ਤੌਰ 'ਤੇ ਕਿਆ ਕਰਨਗੇ, ਤਾਂ ਲੋਕਾਂ ਨੇ ਦੱਸ ਕਰਨਾ ਵੀ ਕਿਹੜਾ ਬੰਦਾ ਕੰਮ ਕਰਨ ਵਾਲਾ, ਹਸਾਉਣ ਵਾਲਾ ਹੀ ਹੈ, ਸਟੇਜ 'ਤੇ ਖੜਾ ਹੋ ਗਈ ਜਾਂ ਕੁਛ ਕੰਮ ਵੀ ਕਰੂਗਾ।